This is Brand Max Network India and you are watching News India Now. जालंधर वेस्ट के थाना 5 में तैनात पुलिस मुलाजम गुरप्रीत सिंह उर्फ गोपी अमित कुमार पर 30,000 महीना लेने के लगाए आरोप। काम ना करने पर मांगते हैं हफ्ता, ना देने पर झूठे केस में फंसाने की देते हैं धमकी। यह जानकारी आज पीड़ित राजकुमार राजू वासी भार्गो कैंप ने पुलिस कमिश्नर को लिखित शिकायत में दी है। शिकायत देने के बाद पत्रकारों को जानकारी देते हुए राजकुमार राजू ने बताया कि वह कुछ समय पहले अवैध शराब का काम करता था। तब गोपी अमित को वह 30,000 रुपये महीना देता था। अब पिछले 1.5 साल से वह अवैध शराब का काम नहीं कर रहा, फिर भी यह दोनों पुलिस मुलाजम उसको झूठे केस में फंसाने की कोशिश कर रहे हैं। आगे राजकुमार राजू ने जानकारी देते हुए बताया कि वह एक दिन कपड़े लेने बबला की दुकान पर गया, जहां थाना 5 में तैनात गोपी अमित व उसके साथ नितिन शर्मा ने उसे घेर कर उसकी तलाशी ली और उसकी एक्टिवा की तलाशी भी ली, जिसमें कुछ भी ना मिलने पर उसकी जेब से 10,000 रुपये निकाल लिए और एक्टिवा भी छीन कर ले गए। और राजकुमार राजू ने बताया कि उसने वहां से भागकर अपनी जान बचाई। इस सब की शिकायत आज राजकुमार राजू ने अपने परिवार सहित जालंधर पुलिस कमिश्नर को दी है और पुलिस कमिश्नर ने उन्हें आश्वासन दिया है कि वह जल्द से जल्द इस पर कार्रवाई करेंगे। रिपोर्टर राजीव धामी के साथ कैमरामैन सतीश कश्यप की न्यूज़ इंडिया नाउ के लिए जालंधर से रिपोर्ट। हेलो। हेलो, कौन बोल रहे हो? राजकुमार बोल रहे हैं। मैं ऐसे जो साथ से बोल रहा हूँ, नंबर थाने पर। हाँ जी सर जी। एक्टिवा की दी है? एक्टिवा अपनी नंबर क्या था? 3399। हाँ जी, मेरी नंबर की है, मेरे कॉल पे है। 3399 की नंबर नहीं है। किधर? 3399 तो अभी एक बार नंबर नहीं है। हाँ जी, समझ गया ना। 3399 बंटी ना दे, बंटी ना आते यादी नंबर प्लेट लाई हुई तुसी यादी गर्मा। हाँ, मैं गुजराती तो गड़गड़ा आ गया, सारा कुछ मेरे कोल है। 3399 देखा जाएगा। देखिया मैं तुहाडा भी गड़गड़ा लिया, ओ 86 नंबर इंजन नंबर कढ़ा के गड़गड़ाया। वो बंटी ना दे बोलना, बस इसी ना दे बंटी ना दे। हाँ हाँ, 3399 आपा कली नंबर प्लेट बदलनी जी। अमित गोपी ने फड़ी एक्टिवा अपने को, मैं कपड़े लेने बबले दुकान ते। अच्छा, ओथो मेनू उन्हें बाहर बुलाया वा। जेड़ी सही गल है, इथे जिथे बबले का घर नहीं, ओदे बाहर कपड़े दुकान है ठेके दे कोल। परसों दुपहरी जाना कि तू मारे, मैं उठो मेरे पिछे पे, मैं उठो दौड़ गया। मेरी जेब च तलाशी ली है, 10,000 रुपया ही मेरा। मेरी गल सुन ला, मेनू दस दू तुसी जिहड़ी अकल नहीं पता, सुन ला। हां जी, बंदे दे पुत बन के मेरे को आ जा। अच्छा जी, एक्टिवा सोनिया ना पे है। अच्छा जी, ये ज्यादा तेरे भाई करूंगे सोनिया दा जनान भी तेरा तो होना ही होना। अच्छा जी, तेरा जनान तो होना ना, सोनिया दा भी होना। एक गल ही नंबर प्लेट लगी वो भी होना। मैं सारा रिकॉर्ड ले लिया, ठीक है जी। मेरे को से बंदा लेके थाने आ पाइन नंबर दिखा। अच्छा, ये अपने फोन ते मेनू मिस कॉल मार दो जी। मैं तो जा लिख के सारा कुछ लिख के दे दूंगा मैं। ठीक है जी, ठीक है।
ਠੀਕ ਹੈ ਨੰਬਰ ਆਪਣਾ ਦੇ ਹਾਂਜੀ ਸਰ ਕੀ ਨਾਮ ਆਪਣਾ ਭਾਈ ਰਾਜਕੁਮਾਰ ਜੀ ਕਿੱਥੋਂ ਦੇ ਰਹਿਣ ਵਾਲੇ ਆਪਾਂ ਭਾਈ ਭਾਰਤ ਦੇ ਆਪਣਾ ਕੀ ਹੋਇਆ ਤੁਹਾਡੇ ਨਾਲ ਜਿਹੜਾ ਧੱਕਾ ਹੋ ਰਿਹਾ ਪੁਲਿਸ ਕਰ ਰਹੀ ਹੈ ਤੁਸੀਂ ਉਹਦੇ ਬਾਰੇ ਜਾਣਕਾਰੀ ਭਾਈ ਕੁਛ ਸਮਾਂ ਪਹਿਲਾਂ ਮੈਂ ਸ਼ਰਾਬ ਦਾ ਕੰਮ ਕਰਦਾ ਜੀ ਸਾਲ ਡੇਢ ਸਾਲ ਪਹਿਲਾਂ ਅਤੇ ਉਸ ਟਾਈਮ ਮੈਂ ਅਮਿਤ ਗੋਪੀ ਨੂੰ 30,000 ਰੁਪਏ ਮਹੀਨਾ ਦਿੰਦਾ ਜੀ ਅਤੇ ਉਸ ਟਾਈਮ ਉਸ ਤੋਂ ਬਾਅਦ ਮੈਂ ਕੰਮ ਬੰਦ ਕਰਦਾ ਤਾ ਹੁਣ ਮੈਨੂੰ ਜ਼ਬਰਦਸਤੀ ਤੰਗ ਕਰ ਰਹੇ ਹੈ ਮੈਨੂੰ ਕਹਿ ਰਹੇ ਮਹੀਨਾ ਦੇ ਨਹੀਂ ਦੇ ਨਿਆਏ ਪਰਚਾ ਪਾ ਦੇਣਾ ਵਾ ਮੇਰਾ ਢੰਗ ਦੇ ਮੁੰਡੇ ਨਾਲ ਝਗੜਾ ਆਇਆ ਉਸ ਚੱਕਰ 'ਚ ਉਹ ਨਿਆਏ ਮੇਰੇ 'ਤੇ ਪਰਚੇ ਪਾਉਣ ਫਿਰਦੇ ਪਏ ਆ ਮੇਰੀ ਐਕਟਿਵ ਵਾਲਿਆਂ ਨੇ ਖੋਲ੍ਹੀ ਉੱਥੇ 1 ਗ੍ਰਾਮ ਪਰਚਾ ਪਾ ਦਿੱਤਾ ਵਾ 10,000 ਰੁਪਏ ਮੇਰੀ ਜੇਬ 'ਚ ਵੜ ਲਿਆ ਵਾ ਉਸ ਚੱਕਰ 'ਚ ਮੈਂ ਕਮਿਸ਼ਨਰ ਸਾਹਿਬ ਨੂੰ ਕੰਪਲੇਂਟ ਦਿੱਤੀ ਮੇਰੇ ਆਪਣੇ ਡੈਡੀ ਨੂੰ ਮੈਂ ਦੱਸਿਆ ਉਹਨਾਂ ਨੇ ਕੰਪਲੇਂਟ ਦਿੱਤੀ ਸਾਰਾ ਕੁਛ ਉਹਨਾਂ ਨੇ ਦਿੱਤਾ ਵਾ ਪਰ ਮੇਰੀ ਕੋਈ ਅੱਗੇ ਕਾਰਵਾਈ ਨਹੀਂ ਹੋ ਰਹੀ ਮੈਂ ਪ੍ਰੈਸ ਕੌਂਸਲ ਵੀ ਕੀਤੀ ਅਖਬਾਰਾਂ 'ਚ ਵੀ ਸਾਰੇ ਆਇਆ ਪਰ ਮੇਰੀ ਕਿਤੇ ਕੋਈ ਸੁਣਵਾਈ ਨਹੀਂ ਹੋ ਰਹੀ ਕੱਲ੍ਹ ਵੀ ਮੇਰੇ ਘਰ ਮੁਲਾਜ਼ਮ 6-7 ਆਏ ਆ ਆ ਕੇ ਦਰਵਾਜ਼ਾ ਖੜਕਾਉਣ ਲੱਗ ਪਏ ਆ ਅਤੇ ਬਾਈ ਮੇਰੇ ਕਹਿੰਦੀ ਕੀ ਗੱਲ ਆ ਉਹ ਕਹਿੰਦੇ ਰਾਜਕੁਮਾਰ ਨੂੰ ਥਾਣੇ ਲੈ ਕੇ ਆਉਣਾ ਕਹਿੰਦੀ ਗੱਲ ਕੀ ਕਹਿੰਦਾ ਬਸ ਉਹਨੂੰ ਕਹਿ ਥਾਣੇ ਪੇਸ਼ ਹੋਏ ਨਹੀਂ ਤਾਂ ਤਿੱਤ ਨਹੀਂ ਆਏ ਪਰਚਾ ਪਾ ਦੇਣਾ ਫਿਰ ਮੈਂ ਆਪਣੇ ਡੈਡੀ ਨੂੰ ਦੱਸਿਆ ਵਾ ਉਹ ਥਾਣੇ ਗਏ ਆ ਥਾਣੇ ਜਾ ਕੇ ਉਹਨੇ ਦੱਸਿਆ ਕੀ ਗੱਲ ਹੋਈ ਹੈ ਮੇਰੇ ਧੱਕੇ ਨਾਲ ਮੇਰੇ ਡੈਡੀ ਕੋਲ ਉੱਥੇ ਉਹਨਾਂ ਨੇ ਸੈਂਟਰ ਵਾਲੇ ਅਤੇ ਜਿਹੜਾ ਕੰਪਲੇਟਾਂ ਮੈਂ ਕੀਤੀਆਂ ਹਾਈ ਕੋਰਟ ਵੀ ਮੈਂ ਰਿਟ ਲਾਈ ਉਹ ਕਹਿੰਦੇ ਜਿਹੜੀ ਤੁਸੀਂ ਕੰਪਲੇਟ ਕੀਤੀ ਉਹਦਾ ਰਾਜਨਾਮਾ ਹੋ ਗਿਆ ਉਹ ਮੈਨੂੰ ਬਾਹਰੋਂ ਪਤਾ ਲੱਗਾ ਵਾ ਉਹ ਫਿਰ ਮੈਂ ਅੱਜ ਕਮਿਸ਼ਨਰ ਸਾਹਿਬ ਨੂੰ ਮਿਲਿਆ ਉੱਥੇ ਕੰਪਲੇਂਟ ਦੇ ਕੇ ਆਇਆ ਕਿ ਸਾਡਾ ਉਹਨਾਂ ਨਾਲ ਕੋਈ ਰਾਜੀਨਾਮਾ ਨਹੀਂ ਹੋਇਆ ਉਹ ਮੈਨੂੰ ਧਮਕਾਉਂਦੇ ਆ ਕਿ ਸਾਡੇ ਨਾਲ ਕੰਪਰੋਮਾਈਜ਼ ਕਰ ਲਓ ਅਤੇ ਮੇਰਾ ਉਹਨਾਂ ਨਾਲ ਕੋਈ ਕੰਪਰੋਮਾਈਜ਼ ਨਹੀਂ ਹੈਗਾ ਕਮਿਸ਼ਨਰ ਸਾਹਿਬ ਨੇ ਤੁਹਾਨੂੰ ਕੀ ਕਿਹਾ ਹਾਂਜੀ ਕਮਿਸ਼ਨਰ ਸਾਹਿਬ ਕਹਿੰਦੇ ਆਪਾਂ ਕਾਰਵਾਈ ਕਰਾਂਗੇ ਜਿਹੜੀ ਤੁਸੀਂ ਕੰਪਲੇਂਟ ਦਿੱਤੀ ਅਤੇ ਐਕਟਿਵਾ ਕਿਹੜਾ ਖੋਜ ਸੀ ਅਤੇ ਕਿੱਥੇ ਖੋਜ ਸੀ ਐਕਟਿਵਾ ਬਵਲੇ ਦੁਕਾਨ 'ਤੇ ਮੈਂ ਕੱਪੜੇ ਲੈਣ ਗਿਆ ਸੀ ਉੱਥੇ ਉਹਨਾਂ ਨੇ ਮੇਰੀ ਐਕਟਿਵਾ ਖੋਜੀ ਮੇਰੀ ਜੇਬ 'ਚ 10,000 ਰੁਪਏ ਕੱਢਿਆ ਵਾ ਉੱਥੇ CCTV ਕੈਮਰੇ ਵੀ ਲੱਗੇ ਆ ਬਵਲੇ ਦੁਕਾਨ ਦੇ ਬਾਹਰ ਪਹਿਲਾਂ ਤੁਸੀਂ ਕਿਹਾ ਕਿ 30,000 ਰੁਪਇਆ ਅਮਿਤ ਔਰ ਕੋਈ ਗੋਪੀ ਨਾਂ ਦਾ ਕੋਈ ਪੁਲਿਸ ਮੁਲਾਜ਼ਮ ਹਾਂਜੀ ਇਹ ਕਿਸ ਚੀਜ਼ ਦਾ ਲੈਂਦੇ ਨੇ ਤੁਹਾਡੇ ਮੈਂ ਪਹਿਲਾਂ ਸ਼ਰਾਬ ਦਾ ਕੰਮ ਕਰਦਾ ਰਿਹਾ ਸੀ ਮੈਂ ਸਪਲਾਈ ਸ਼ਰਾਬ ਦੀ ਕਰਦਾ ਸੀ ਉਦੋਂ ਮੈਂ ਉਹਨਾਂ ਨੂੰ 30,000 ਰੁਪਇਆ ਮਹੀਨਾ ਦਿੰਦਾ ਸੀ ਕਿੰਨੀ ਦੇਰ ਤੱਕ ਦਿੰਦੇ ਰਹੇ ਤੁਸੀਂ ਉਹਨਾਂ ਨੂੰ ਮੈਂ ਉਹਨਾਂ ਨੂੰ ਘੱਟੋ ਘੱਟ 6-7 ਮਹੀਨੇ ਉਹਨਾਂ ਨੂੰ ਪੈਸੇ ਦਿੱਤੇ ਆ ਅਤੇ ਤੁਹਾਨੂੰ ਕੰਮ ਬੰਦ ਕੀਤੇ ਨੂੰ ਕਿੰਨੇ ਦੇਰ ਹੋ ਗਈ ਹੈ ਕੰਮ ਬੰਦ ਕੀਤੇ ਨੂੰ ਮੈਨੂੰ 1-1.5 ਸਾਲ ਹੋ ਗਏ ਕੰਮ ਬੰਦ ਕੀਤੇ ਉਹਨਾਂ ਨੂੰ ਧੱਕੇ ਨਾਲ ਤੰਗ ਕਰਨ ਦੇ ਤਿਰ ਦੇ ਚਿੱਟਾ ਪਾ ਦੇਣਾ ਵਾ ਉਹਨਾਂ ਦੀ ਰਿਕਾਰਡਿੰਗਾਂ ਵੀ ਮੈਂ ਹੈਗੀਆਂ ਉਹ ਵੀ ਮੈਂ ਕੈਸਟਾਂ ਵੀ ਅੱਗੇ ਦਿੱਤੀਆਂ ਮੈਂ ਰਿਕਾਰਡਿੰਗ ਇਹਦੀ ਪਰ ਕੋਈ ਕਾਰਵਾਈ ਨਹੀਂ ਇਹਨਾਂ ਦੇ ਖਿਲਾਫ ਹੋ ਰਹੀ ਅਤੇ ਅਮਿਤ ਅਤੇ ਗੋਪੀ ਜਿਹੜੇ ਆ ਕਿਹੜੇ ਥਾਣੇ 'ਚ ਮੁਲਾਜ਼ਮ ਹੈ ਇਸ ਟਾਈਮ ਮੈਂ 5 ਨੰਬਰ ਲੱਗੇ ਦੇ ਜੀ ਦੋਨੋਂ ਹੀ ਦੋਨੇ ਜੀ ਅਤੇ ਉਹੀ ਫੋਨ ਕਰਦੇ ਤੁਹਾਨੂੰ ਉਹੀ ਫੋਨ ਕਰਦੇ ਉਹੀ ਤੰਗ ਕਰਨ ਦੇ ਮੈਨੂੰ ਕਦੀ ਘਰ ਕਿਸੇ ਨੂੰ ਭੇਜਦੇ ਕਦੀ ਕੋਈ ਮੁਲਾਜ਼ਮ ਆ ਰਿਹਾ ਘਰ ਕਦੀ ਕੋਈ ਮੈਂ ਕੱਲ੍ਹ ਮੇਰੇ ਘਰ ਦੇ ਥਾਣੇ ਹੋ ਕੇ ਵੀ ਆਏ ਕਿ 4-5 ਮੁਲਾਜ਼ਮ ਆਏ ਘਰ ਇੱਦਾਂ ਧਮਕੇ ਦੇ ਗਏ ਆ ਪਰ ਉਹ ਕਹਿੰਦੇ ਅਸੀਂ ਮੁਲਾਜ਼ਮ ਘਰ ਭੇਜੇ ਨਹੀਂ ਅਸੀਂ ਤੁਹਾਨੂੰ ਪਤਾ ਵੀ ਕਿਹੜੇ ਮੁਲਾਜ਼ਮ ਆਪਾਂ ਅਸੀਂ ਦੱਸਿਆ ਵੀ ਪਰ ਕਹਿੰਦੇ ਅਸੀਂ ਕੋਈ ਮੁਲਾਜ਼ਮ ਭੇਜਿਆ ਨਹੀਂ ਹੈਗਾ ਧੱਕੇ ਨਾਲ ਮੇਰੇ ਡੈਡੀ ਕੋਲ ਸੈਂਟਰ ਵਾਲੇ ਉੱਥੇ ਅਤੇ ਜਿਹੜੇ ਹਾਈ ਕੋਰਟ ਵੀ ਉਹਨਾਂ ਦੇ ਕੇਸ ਲਾਇਆ ਦਾ ਵਾ ਹਾਈ ਕੋਰਟ ਕੇਸ ਲੱਗਾ ਹਾਂਜੀ ਸਰ ਜੀ ਕਿੰਨੀ ਦੇਰ ਹੋ ਗਈ ਕੇਸ ਲੱਗੇ ਨੂੰ 1 ਮਹੀਨਾ ਹੋ ਗਿਆ ਕੇਸ ਲੱਗੇ ਨੂੰ ਇਹ ਆਪਣਾ ਮੁਲਾਜ਼ਮਾਂ ਦੇ ਉੱਤੇ ਮੁਲਾਜ਼ਮਾਂ ਉੱਤੇ ਲਾਈ ਹੈ ਕਿਹੜੇ ਕਿਹੜੇ ਮੁਲਾਜ਼ਮ ਅਮਿਤ ਗੋਪੀ ਨਿਤਿਨ ਦੇ ਜੀ ਅਮਿਤ ਗੋਪੀ ਨਿਤਿਨ ਦੇ ਨਿਤਿਨ ਹਾਂਜੀ ਹਾਂਜੀ ਕੀ ਨਾਮ ਆਪਣਾ ਸੋਨੀਆ ਕਿੱਥੇ ਰਹਿੰਦੇ ਆਪਾਂ ਸਪਾਰਗੋ ਕੈਂਪ ਚ ਰਹਿੰਦੇ ਅੱਛਾ ਕੱਲ ਜਿਹੜੇ ਮੁਲਾਜ਼ਮ ਤੁਸੀਂ ਕਹਿ ਰਹੇ ਸੀ ਆਏ ਸੀ ਤੁਹਾਡੇ ਘਰ ਉਹ ਕੀ ਗੱਲਬਾਤ ਹੋਈ ਉਹਨਾਂ ਨਾਲ ਤੁਹਾਡੀ ਉਹਦੇ ਨਾਲ ਭਾਜੀ ਗੱਲਬਾਤ ਕੋਈ ਨਹੀਂ ਆਏ ਆ ਉਹ ਦਰਵਾਜ਼ੇ ਅੱਗੇ ਖੜੇ ਹੋ ਗਏ ਆ ਕੇ ਮੈਂ ਉਹਨਾਂ ਨੂੰ ਪੁੱਛਦੀ ਰਹੀ ਆ ਉਹਨਾਂ ਨੇ ਗੇਟ ਖੜਕਾਇਆ ਛੋਟੇ ਬੇਟੇ ਨੇ ਜਾ ਕੇ ਦੇਖਿਆ ਫੋਨ ਆਇਆ ਕਹਿੰਦੇ ਮੰਮਾ ਬਾਹਰ ਕੋਈ ਆਇਆ ਮੈਂ ਜਾ ਕੇ ਬਾਹਰ ਦੇਖਿਆ ਤੇ 2-6 ਜਣੇ ਆਏ ਹੋਏ ਸੀ ਮੋਟਰਸਾਈਕਲਾਂ ਤੇ ਮੈਂ ਉਹਨਾਂ ਨੂੰ ਪੁੱਛਿਆ ਮੈਂ ਕਿਹਾ ਭਾਜੀ ਹਾਂਜੀ ਕੀ ਕੰਮ ਹੈ ਕਹਿੰਦੇ ਰਾਜਕੁਮਾਰ ਕਿੱਥੇ ਆ ਮੈਂ ਕਿਹਾ ਉਹ ਤੇ ਹੈ ਨਹੀਂ ਘਰ ਉਹ ਕਿਤੇ ਗਏ ਹੋਏ ਆ ਕਹਿੰਦੇ ਉਹ ਮਤਲਬ ਮੈਂ ਉਹਨਾਂ ਨੂੰ ਪੁੱਛਿਆ ਮੈਂ ਕਿਹਾ ਭਾਜੀ ਕਿਹੜੇ ਚੱਕਰ 'ਚ ਤੁਸੀਂ ਆਏ ਸਾਡੇ ਘਰ ਕਹਿੰਦਾ ਅਸੀਂ ਵੈਸੇ ਹੀ ਆਏ ਹਾਂ ਜਿਹਦੇ ਨਾਲ ਅਸੀਂ ਗੱਲ ਕਰਨੀ ਉਹ ਘਰ ਨਹੀਂ ਹੈਗਾ ਮੈਂ ਉਹਨਾਂ ਨੂੰ ਪੁੱਛਿਆ ਵੇ ਮੈਂ ਕਿਹਾ ਭਾਜੀ ਤੁਸੀਂ ਦੱਸੋ ਤੁਸੀਂ ਸਾਡੀ ਐਕਟਿਵਾ ਜਿਹੜੀ ਤੁਸੀਂ ਸਾਡੇ ਕੋਲੋਂ ਖੋਤੀ ਸੀ ਉਹਦੇ ਚੱਕਰ 'ਚ ਆਏ ਹੋ ਉਹ ਕਹਿੰਦੇ ਨਹੀਂ ਉਸ ਚੱਕਰ 'ਚ ਨਹੀਂ ਅਸੀਂ ਆਏ ਉਹ ਤਾਂ ਬੜੀ ਪੁਰਾਣੀ ਗੱਲ ਹੋ ਗਈ ਹੈ ਅਤੇ ਅਸੀਂ ਤੂੰ ਹੁਣ ਉਹਨਾਂ ਨੂੰ ਕਿਹਾ DSP ਦੇ ਪੇਸ਼ ਹੋ ਜਾਏ ਜਾ ਕੇ ਨਹੀਂ ਤਾਂ ਉਹਦੇ ਨਾਲ ਚੰਗਾ ਨਹੀਂ ਹੋਣਾ ਮੈਂ ਤਾਂ ਬਹੁਤ ਪਰੇਸ਼ਾਨ ਭਾਜੀ ਹੋ ਗਈ ਸੀ ਹਾਂ ਉਹ ਮਿੰਟ ਬਾਅਦ ਆਉਂਦੇ ਸਾਡੇ ਕੋਲ ਪੈਸੇ ਮੰਗਦੇ ਸਾਨੂੰ ਦੁਖੀ ਕਰਦੇ ਕਿਸ ਚੀਜ਼ ਦੇ ਪੈਸੇ ਮੰਗਦੇ ਕਿਉਂਕਿ ਪਹਿਲਾਂ ਮੇਰੇ ਹਸਬੈਂਡ ਸ਼ਰਾਬ ਦਾ ਕੰਮ ਕਰਦੇ ਸੀ ਉਹ ਹਫ਼ਤਾ ਦਿੰਦੇ ਹੁਣ ਉਹ ਨਹੀਂ ਕਰਦੇ ਉਹਨਾਂ ਨੂੰ ਸਾਲ ਹੋ ਗਿਆ ਬੰਦ ਕੀਤੇ ਦੇ ਕਿਉਂਕਿ ਮੇਰੇ ਬੱਚਿਆਂ 'ਤੇ ਅਸਰ ਪੈਂਦਾ ਮੈਂ ਉਹਨਾਂ ਨੂੰ ਕਿਹਾ ਨਹੀਂ ਕਰਨਾ ਕੰਮ ਹੁਣ ਮੇਰੇ ਬੱਚਿਆਂ ਦੇ ਸਾਹਮਣੇ ਆ ਕੇ ਜਦੋਂ ਖਿੱਚ ਧਰੂ ਆਉਂਦੇ ਨਾ ਕਰਦੇ ਮੈਨੂੰ ਪਸੰਦ ਨਹੀਂ ਹੈਗਾ ਅਤੇ ਜੇ ਕੁਛ ਵੀ ਕੱਲ੍ਹ ਨੂੰ ਮੇਰੇ ਹਸਬੈਂਡ ਨੂੰ ਹੁੰਦਾ ਤਾਂ ਅਮਿਤ ਗੋਪੀ ਦਾ ਨਾਂ ਲੱਗਣਾ ਇੱਕ ਕਿੰਨੇ ਕੁ ਵਜੇ ਆਏ ਕੱਲ੍ਹ ਮੁਲਾਜ਼ਮ ਕਿੰਨੇ ਮੁਲਾਜ਼ਮ ਸੀ ਇਹ 11:30 ਵਜੇ ਨਾਲ ਆਏ ਸਾਡੇ ਘਰ ਤੇ ਫਿਰ ਨਾਲ ਦੇ ਕੋਠੇ ਤੇ ਟੱਪ ਕੇ ਨਾਲ ਦੇ ਕੋਠੇ ਉੱਪਰ ਸਾਡੇ ਸਾਰੇ ਚੈਕਿੰਗ ਕਰਕੇ ਗਏ ਆ ਤੇ ਬੋਲੇ ਬੜੀ ਬਦਤਮੀਜ਼ੀ ਨਾਲ ਮੈਨੂੰ ਇਹ ਕਿਹੜੇ ਥਾਣੇ ਦੇ ਸੀਗੇ ਕੁਝ ਪਤਾ ਉਹਨਾਂ ਦੱਸਿਆ ਨਹੀਂ ਕੁਝ ਵੀ ਨਹੀਂ ਬੋਲੇ ਮੈਂ ਉਹਨਾਂ ਨੂੰ ਪੁੱਛਦੀ ਰਹੀ ਉਹਨਾਂ ਕੁਝ ਨਹੀਂ ਦੱਸਿਆ ਵਰਦੀ
सोरे अपने फोन किया भेजे नी किसी ने पर अम्मी तो गोपी सा बहुत धक्का कर Hey there. Subscribe to my channel. And also press this bell icon. So you never miss any new updates, cause whenever we upload new video, you will get a notification on your phone.